जी आर लाइव फाजिलका में आप सभी का स्वागत है। जी आर लाइव फाजिलका लेकर आया है आपके लिए। फाजिलका 29 दिसंबर दशम पिता श्री गुरु गोविंद सिंह जी के छोटे साहिबजादों बाबा फतेह सिंह व बाबा जोरावर सिंह की शहादत को नमन। 28 दिसंबर को इन दोनों बच्चों को वजीर खान ने जिंदा दीवार में चिनवा दिया था। इसी अद्वितीय बलिदान के दिवस पर समाज सेवी संस्था सेवा भारती फाजिलका द्वारा आनंदपुर मोहल्ला स्थित सरकारी प्राइमरी सिटी स्कूल में कार्यक्रम का आयोजन किया गया और छोटे छोटे बच्चों ने शब्द गान के द्वारा दशम पिता के छोटे साहिबजादों की याद में भजन गाए। फाजिलका रिपोर्ट कुलजीत बावा। बने रहे हमारे साथ, देखते रहे हमारा चैनल जी आर लाइव फाजिलका। ਇਹਦੇ ਨਾਲ ਹੀ ਆਪਣੇ ਕੋਲ ਗੁਰਦੁਆਰੇ ਦੇ ਬਾਬਾ ਜੀ ਹਰਦਿਆਲ ਸਿੰਘ ਜੀ ਵੀ ਆਏ ਨੇ, ਜਿਹੜੇ ਉਹਨਾਂ ਦੇ ਆਪਣੇ ਕੋਲ ਜਿੰਨੀ ਬਾਰੇ ਉਹ ਵੀ ਸਾਨੂੰ ਦੱਸਣਗੇ। ਤੇ ਤਾਂ ਇਹਨਾਂ ਨੂੰ ਮੈਂ ਸਭ ਨੂੰ ਬੱਚਿਆਂ ਨੂੰ ਪਹਿਲੇ ਮੈਂ ਵਿੱਚ ਪ੍ਰੋਗਰਾਮ ਪੇਸ਼ ਕਰਨੇ ਨੇ। ਸਭ ਤੋਂ ਪਹਿਲਾਂ ਮੈਂ ਗੋਬਿੰਦ ਰਾਮ ਲਾਇਬ੍ਰੇਰੀ ਬਾਲ ਸੰਸਕਾਰ ਕੇਂਦਰ ਦੇ ਬੱਚੇ ਮਨੀਸ਼ਾ ਅਤੇ ਲਵਦੀਪ ਉਸ ਵੇਲੇ ਦਾ ਸੁਣ ਲੋ ਹਾਲ ਜੀ ਰਾਣੀ ਬਿਜਲੀ ਰਿਸ਼ ਕੇ ਰਾਹ ਜੰਗਲਾਂ ਦੇ ਪੈ ਗਏ ਨੇ ਰੇਸ਼ਮ ਨਾਲੋ ਸੋਲ ਸਰੀਰ ਨੂੰ ਦੁਖੜੇ ਸਹਿਣੇ ਪੈ ਗਏ ਨੇ ਛੋਟੀ ਉਮਰ ਦੇ ਦੋ ਅਜੀਤ ਦੇ ਜੁਝਾਰ ਵੀਰੇ ਆਉਣਗੇ ਮਾਤਾ ਗੁਜਰੀ ਨੂੰ ਪੁੱਛਦੇ ਸਵਾਲ ਜੀ ਸਰਸਾ ਨਦੀ ਤੇ ਵੀ ਜੋੜਾ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਾਲ ਜੀ ਉਮਰ ਨਿਆਣੀ ਦੋ ਬੱਚਾ ਦਾ ਉਸ ਵੇਲੇ ਦਾ ਸੁਣ ਲੋ ਹਾਲ ਜੀ ਵਾਟਾ ਲੈ ਉਮਰਾਂ ਨਿਆਣੀਆਂ ਛੋਟੇ ਛੋਟੇ ਬਾਗੋਂ ਮੇ ਉਮਰਾਂ ਨਿਆਣੀਆਂ ਥੈਂਕਸ ਦੀਵਾਰ ਸਜੋ ਕੰਬੇ ਨਾ ਡੋਲੇ ਦੇਗਾ ਦੇ ਵਿੱਚ ਉਬਲਦੇ ਹੀ ਸਤਨਾਮ ਵੀ ਬੋਲੇ ਉਸੇ ਕੌਮ ਨੂੰ ਕੁਰਬਾਨੀ ਦਾ ਜਜ਼ਬਾ ਨਵਾਂ ਸਿਖਾਇਓ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ ਸਿਰਨੀ ਉੱਚਾ ਹੋਵੇ ਯੋਧਾ ਦੇ ਦੀ ਆਨ ਸ਼ਾਨ ਨੂੰ ਕਿਧਰੇ ਦਾਨਾਂ ਦੀ ਖਾਤਰ ਅੱਜ ਚੜ੍ਹਨਾ ਹੈ ਕੌੜੀ ਬਚਿਓ ਅੱਜ ਤੁਸੀਂ ਮੌਤ ਰਾਣੀ ਨੂੰ ਹੱਸ ਹੱਸ ਕੇ ਪਰਨਾਇਓ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਕੇ ਹੋਰ ਵਧਾਇਓ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ
ਸਾਡੇ ਕੋਲ ਆਇਓ। ਤੁਸੀਂ ਉਸ ਕੌਮ ਦੇ ਵਾਰ ਜੋ ਕੰਬੇ ਨਾ ਡੋਲੇ, ਦੇਗਾਂ ਦੇ ਵਿੱਚ ਉਗਲਦੇ ਵੀ ਸਤਨਾਮ ਹੀ ਬੋਲੇ, ਸਤਨਾਮ ਹੀ ਬੋਲੇ। ਇਸ ਕੌਮ ਨੂੰ ਕੁਰਬਾਨੀ ਦਾ ਜਜ਼ਬਾ ਨਵਾਂ ਸਿਖਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਤੁਸੀਂ ਹੋ ਨਿੱਕੀਆਂ ਨਿੱਕੀਆਂ ਜਿੰਦਾ ਸਾਖਾਂ ਵੱਡਾ ਕਰਨਾ, ਰਹਿੰਦੀ ਦੁਨੀਆ ਦਿਕਰ ਜਿਸ ਨੂੰ ਜਗ ਨੇ ਯਾਦ ਹੈ ਕਰਨਾ, ਨਵਾਂ ਕੋਈ ਇਤਿਹਾਸ ਸਿਰਜ ਕੇ ਇਸ ਦੁਨੀਆ 'ਚ ਜਾਇਓ, ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਅਤੇ ਸੂਰਵੀਰ ਸਨ ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਜੀ ਤੇ ਜੁਝਾਰ ਸਿੰਘ ਜੀ ਨੂੰ ਚਮਕੌਰ ਦੀ ਲੜਾਈ ਵਿੱਚ ਸ਼ਹੀਦ ਹੋ ਗਏ। ਛੋਟੇ ਸਾਹਿਬਜ਼ਾਦੇ ਜੋਰਾਵਰ ਸਿੰਘ ਜੀ ਅਤੇ ਫਤਿਹ ਸਿੰਘ ਜੀ ਨੂੰ ਇਸਲਾਮ ਕਬੂਲ ਕਰਨ ਦੀ ਥਾਂ ਮੌਤ ਨੂੰ ਚੁਣਿਆ, ਇਸ ਲਈ ਉਹਨਾਂ ਨੂੰ ਸਰਹਿੰਦ ਦੀਆਂ ਨੀਹਾਂ